ਸਾਡੇ ਪੰਜਾਬ ਵਿੱਚ ਨਾ ਕਿਸੇ ਜ਼ਿਮੀਂਦਾਰ ਨੇ ਕੋਈ ਕਿੱਲਾ ਦੋ ਭੋਏ ਬਣਾਵਣੀ ਹੋਵੇ ਨਾ, ਉਹ ਡਰਾਈਵਰ ਦੇ ਮਗਰ ਹੁੰਦਾ ਹੈ ਵੀ ਯਾਰ ਮੈਨੂੰ ਆਣ ਕੇ ਨਾ ਜ਼ਮੀਨ ਬਣਾ ਦੇ। ਤੁਸੀਂ ਹੁਣ ਗੋਰਿਆਂ ਨੂੰ ਚੈੱਕ ਕਰ ਲਓ, ਰਿਮੋਟ ਫੜ ਕੇ ਸਿਰਫ ਬਸ ਉਹ ਕੰਟਰੋਲ ਕਰ ਰਿਹਾ ਹੈ ਟਰੈਕਟਰ ਨੂੰ, ਉੱਤੇ ਡਰਾਈਵਰ ਕੋਈ ਨਹੀਂ ਦਾ। ਇਹ ਸਿਰਫ ਟੈਕਨੋਲੋਜੀ ਸਿਰਫ ਸਾਡੇ ਪਾਕਿਸਤਾਨ 'ਚ ਨਹੀਂ ਹੈਗੀ, ਇਹ ਸਿਰਫ ਬਰੂਨੀ ਮੁਲਕਾਂ ਕੋਲ ਹੀ ਹੈਗੀ ਹੈ। ਤੇ ਚੈੱਕ ਕਰ ਲਓ ਭਾਈ, ਕਮਾਲ ਦੀ ਸ਼ੈ ਹੈ।